पठानकोट पुलिस द्वारा सुरक्षा के मद्देनजर 13 जगहों पर पुलिस नाके लगाए गए, जिसके बारे ज्यादा जानकारी देते हुए एसएसपी पठानकोट दलजिंदर सिंह ढिल्लों ने बताया कि ऑपरेशन सील के तहत लगाए इंटरस्टेट नाके दौरान बाहरी राज्यों से आने वाले वाहनों की विशेष चेकिंग की जा रही है। आज ऑपरेशन जिहड़ा हैगा सील दे तहत पठानकोट विच 13 जगह दे उत्ते असीं इंटरस्टेट स्ट्रोंग नाकाबंदी कीती आ, जिहदा मुख उद्देश हैगा कि ਜਿਹੜੇ ਕਿ ਦੂਜੀਆਂ ਸੂਬਿਆਂ 'ਚੋਂ ਸਪੈਸ਼ਲੀ ਜੇ ਐਂਡ ਕੇ ਸਾਈਡ ਤੋਂ, ਕਿਉਂਕਿ ਜੇ ਐਂਡ ਕੇ 'ਚ ਇਲੈਕਸ਼ਨਸ ਵੀ ਹੋ ਰਹੀਆਂ, ਹਿਮਾਚਲ ਸਾਈਡ ਤੋਂ ਸਾਨੂੰ 2 ਸੂਬੇ ਲੱਗਦੇ ਆ, ਇਹਨਾਂ ਦੋਨੋਂ ਸੂਬਿਆਂ 'ਚੋਂ ਜਿੰਨੇ ਲੋਕ ਵਹੀਕਲਸ ਦੇ ਉੱਤੇ ਆ ਰਹੇ ਉਹਨਾਂ 'ਚੋਂ ਕੁਛ ਸ਼ੱਕੀ ਵਿਅਕਤੀਆਂ ਨੂੰ ਛਾਂਟ ਕੇ ਉਹਨਾਂ ਦੇ ਵਹੀਕਲਾਂ ਦੀ ਚੰਗੀ ਤਰ੍ਹਾਂ ਜਾਂਚ ਹੋ ਰਹੀ ਹੈ। ਔਰ ਇਸ ਗੱਲ 'ਤੇ ਖਾਸ ਤੌਰ 'ਤੇ ਨਿਗਰਾਨੀ ਰੱਖੀ ਜਾ ਰਹੀ ਹੈ ਕਿ ਨਾਰਕੋਟਿਕਸ, ਗੈਰ ਕਾਨੂੰਨੀ ਸ਼ਰਾਬ ਅਤੇ ਹੋਰ ਜਿਹੜੀ ਤਸਕਰੀ ਜਿਵੇਂ ਹਥਿਆਰ ਵਗੈਰਾ, ਉਹਨਾਂ ਦੀ ਅਸੀਂ ਜਾਂਚ ਕਰ ਸਕੀਏ ਅਤੇ ਚੰਗੇ ਜਿਹੜੇ ਰਿਜ਼ਲਟ ਸਾਹਮਣੇ ਆ ਸਕਣ। ਦੂਸਰਾ, ਸਾਡਾ ਜੇ ਐਂਡ ਕੇ ਪੁਲਿਸ ਦੇ ਨਾਲ ਥੋੜ੍ਹੇ ਦਿਨ ਪਹਿਲਾਂ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਅਸੀਂ ਨਾਕਾਬੰਦੀ ਕੀਤੀ ਹੈ। ਇੱਕ ਪਾਸੇ ਪੰਜਾਬ ਪੁਲਿਸ ਦਾ ਨਾਕਾ ਲੱਗਿਆ ਹੋਇਆ, ਦੂਸਰੇ ਸਾਈਡ ਦੇ ਉੱਤੇ ਜੇ ਐਂਡ ਕੇ ਦਾ ਨਾਕਾ ਲੱਗਿਆ ਹੋਇਆ। ਇਸ ਤਰ੍ਹਾਂ 13 ਸਾਈਡ 'ਤੇ ਜੇ ਐਂਡ ਕੇ ਪੁਲਿਸ ਬੈਠੀ ਹੈ ਔਰ 13 ਸਾਈਡ ਦੇ ਉੱਤੇ ਹੀ ਪੰਜਾਬ ਪੁਲਿਸ ਨੇ ਸਟਰੋਂਗ ਨਾਕਾਬੰਦੀ ਕੀਤੀ ਹੋਈ ਆ। ਅਜਿਹੀਆਂ ਕਾਰਵਾਈਆਂ ਅਸੀਂ ਅਚਾਨਕ ਅਤੇ ਲੰਬੇ ਸਮੇਂ ਲਈ ਜਾਰੀ ਰੱਖਾਂਗੇ।